ਤਪਦੇ ਇਸ ਗਰਮੀ ਦੇ ਵਿੱਚ ਲੋਕਾਂ ਉੱਤੇ ਇੱਕ ਹੋਰ ਜਿਹੜਾ ਉਹ ਬੋਝ ਆਉਣ ਪਿਆ ਆ ਉਹ ਹੈ ਮਹਿੰਗਾਈ ਦਾ। ਸੋ ਲਿਹਾਜ਼ਾ ਕਹਿ ਸਕਦੇ ਹਾਂ ਕਿ ਇਸ ਵੇਲੇ ਜਿਹੜੇ ਅਸੀਂ ਸਬਜ਼ੀ ਮੰਡੀ ਦੇ ਵਿੱਚ ਖੜੇ ਹਾਂ, ਸਬਜ਼ੀਆਂ ਦੇ ਰੇਟਾਂ ਦੇ ਵਿੱਚ ਕਾਫੀ ਇਜ਼ਾਫਾ ਹੋਇਆ। ਪਿੱਛੇ ਦੀਆਂ ਤੁਸੀਂ ਮੇਰੇ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਾਂ ਸਬਜ਼ੀ ਮੰਡੀ ਦੇ ਵਿੱਚ ਖੜੇ ਹਾਂ, ਲੋਕੀ ਜਿਹੜੇ ਨੇ ਸਬਜ਼ੀ ਲੈਣ ਵਾਸਤੇ ਇੱਥੇ ਆਏ ਹੋਏ ਨੇ। ਪਰ ਜੇਕਰ ਗੱਲ ਕਰੀਏ ਕੱਲ ਦੇ ਮੁਕਾਬਲੇ ਅੱਜ ਦੇ ਰੇਟਾਂ ਦੀ ਤਾਂ ਕਾਫੀ ਸਾਰੇ ਰੇਟ ਜਿਹੜੇ ਆ ਉਹ ਇਨਕਰੀਜ਼ ਹੋਏ ਨੇ। ਜੇਕਰ ਗੱਲ ਟਮਾਟਰ ਦੀ ਕਰੀਏ ਤਾਂ ਟਮਾਟਰ 10 ਰੁਪਏ ਕਿਲੋ ਜਿਹੜਾ ਉਹ ਵਿਕ ਰਿਹਾ ਸੀਗਾ, ਅੱਜ ਉਸਦਾ ਰੇਟ ਜਿਹੜਾ ਉਹ 25 ਰੁਪਏ ਹੋ ਚੁੱਕਿਆ। ਔਰ ਜੇਕਰ ਗੱਲ ਪਿਆਜ਼ ਦੀ ਕਰੀਏ ਜਿਹੜਾ 20 ਰੁਪਏ ਵਿਕ ਰਿਹਾ ਸੀਗਾ, ਅੱਜ ਉਸਦਾ ਰੇਟ ਜਿਹੜਾ ਉਹ 50 ਰੁਪਏ ਦੱਸਿਆ ਜਾ ਰਿਹਾ। ਸੋ ਲਿਹਾਜ਼ਾ ਕਹਿ ਸਕਦੇ ਹਾਂ ਕਿ ਗਰਮੀ ਦੇ ਨਾਲ ਨਾਲ ਇਸ ਮਹਿੰਗਾਈ ਦਾ ਅਸਰ ਜਿਹੜਾ ਲੋਕਾਂ ਦੀ ਰਸੋਈ ਤੇ ਪੈਂਦਾ ਹੋਇਆ ਦਿਸੇ, ਔਰ ਨਾਲ ਦੀ ਨਾਲ ਆਮ ਵਰਗ ਨੂੰ ਜਿਹੜਾ ਇਸ ਨੂੰ ਝੇਲਣਾ ਪਵੇਗਾ। ਉਹੀ ਹਾਲ ਹੈ, ਸਬਜ਼ੀ ਕਿਹੜੀ ਸਸਤੀ ਆ, ਗਰੀਬ ਬੰਦਾ ਸਬਜ਼ੀ ਖਾ ਸਕਦਾ? ਜਿਹਨੇ ਦਿਹਾੜੀ ਕਰਨੀ ਉਸ ਦਿਹਾੜੀ 'ਚ ਇੰਨੀ ਮਹਿੰਗੀ ਸਬਜ਼ੀ ਲੈ ਕੇ ਖਾ ਸਕਦਾ? ਫੂਡ ਦੀ ਤਾਂ ਗੱਲ ਦੂਰ ਛੱਡੋ ਤੁਸੀਂ, ਹੈਨਾ। ਸਬਜ਼ੀ ਦੇ ਰੇਟ ਵਧਣ ਨਾਲ ਰਸੋਈ ਦੇ ਬਜਟ ਤੇ ਕਿੰਨਾ ਅਸਰ ਪਿਆ? ਬਹੁਤ ਜ਼ਿਆਦਾ ਅਸਰ ਪਿਆ, ਬਹੁਤ ਜ਼ਿਆਦਾ ਅਸਰ ਪਿਆ। ਸਬਜ਼ੀ ਦਾ ਇੰਨਾ ਰੇਟ ਹਾਈ ਫਾਈ ਹੋ ਗਿਆ, ਕੋਈ ਕਹਿਣ ਦੀ ਗੱਲ ਨਹੀਂ। ਇੰਨਾ ਤਾਂ ਕਾਂਗਰਸ ਦੇ ਟਾਈਮ ਵੀ ਨਹੀਂ ਸੀ ਹਾਈ, ਜਿੰਨਾ ਹੁਣ ਹਾਈ ਹੋ ਗਿਆ। ਕੁਝ ਗਰਮੀ ਦੇ ਕਾਰਨ ਹੈ, ਪਰ ਬਾਕੀ ਇਹ ਹੈ ਕਿ ਸਬਜ਼ੀਆਂ ਜਦੋਂ ਮਾਰਕੀਟ 'ਚ ਜ਼ਿਆਦਾ ਆਉਂਦੀਆਂ ਨੇ ਸਸਤੀ ਹੋ ਜਾਂਦੀ ਹੈ, ਘੱਟ ਆਉਂਦੀ ਹੈ ਤਾਂ ਮਹਿੰਗੀ ਹੋ ਜਾਂਦੀ ਹੈ। ਬਾਕੀ ਇਹਦੇ 'ਤੇ ਸਰਕਾਰ ਦਾ ਅਤੇ ਮੈਨੂੰ ਨਹੀਂ ਲੱਗਦਾ ਵੀ ਹਾਂ ਵੀ ਕੁਛ ਕਰ ਸਕਣ। ਤੁਸੀਂ ਅੱਜ ਸਬਜ਼ੀ ਲੈਣ ਵਾਸਤੇ ਮੰਡੀ 'ਚ ਆਏ ਹੋ, ਹਾਂਜੀ ਹਾਂਜੀ, ਕਿੰਨਾ ਕੁ ਅਸਰ ਦੇਖਣ ਨੂੰ ਮਿਲਦਾ ਪਿਆ? ਅਸਰ ਹੈ, ਥੋੜ੍ਹਾ ਫਰਕ ਪਿਆ, ਫਰਕ ਪਿਆ, ਹਾਂਜੀ। 10-4 ਦਿਨ ਪਹਿਲਾਂ ਇਹੀ ਟਮਾਟਰ 30 ਰੁਪਏ ਦਾ 2 ਕਿਲੋ ਲੱਗ ਗਏ ਆ, ਅੱਜ 50 ਦਾ ਦੇ ਰਹੇ ਨੇ। ਆਮ ਬੰਦੇ ਦੇ ਵਸ ਦੇ ਵਿੱਚ ਹੈਗਾ? ਆਮ ਬੰਦੇ ਦੇ ਵਸ ਦੇ ਅੰਦਰ ਹੈ ਵੀ ਹੈ ਜੀ, ਜਿਹੜਾ ਤੇ ਮਿਡਲ ਕਲਾਸ ਹੈ, ਹਾਂ, ਜਿਹੜਾ ਥੱਲੇ ਆ ਉਹਦੇ ਵਾਸਤੇ ਥੋੜ੍ਹਾ ਜ਼ਿਆਦਾ ਮੁਸ਼ਕਿਲ ਹੈ। ਸਬਜ਼ੀ ਹੈ, ਦੇਖੋ ਜੀ ਬਾਬੂ ਜੀ, ਗਰਮੀ ਦੇ ਨਾਲ ਇਸ ਵੇਲੇ ਸਾਰੀ ਗੇ ਸਬਜ਼ੀ ਮਹਿੰਗੀ ਹੈ। ਨਿੰਬੂ ਮਹਿੰਗਾ, ਪਿਆਜ਼ ਦਾ 10-15 ਰੁਪਏ ਕਿਲੋ ਰੇਟ ਵੱਧ ਗਿਆ, ਆਲੂ ਦਾ ਵੀ ਅੱਗੇ ਨਾਲੋਂ 200-300 ਰੁਪਏ ਤੋੜੇ ਦਾ ਫਰਕ ਪੈ ਗਿਆ। ਬਾਕੀ ਜਿੰਨੀਆਂ ਵੀ ਸਬਜ਼ੀਆਂ ਬਾਹਰੋਂ ਆਉਣ ਵਾਲੀਆਂ ਸਾਰਿਆਂ ਦੇ ਰੇਟ ਵੱਧ ਗਏ। ਨਿੰਬੂ ਦੇਖੋ ਇਸ ਵੇਲੇ ਆ ਹੀ ਨਹੀਂ ਰਿਹਾ, ਨਿੰਬੂ ਬਹੁਤ ਮਹਿੰਗਾ ਇਸ ਵੇਲੇ। ਕੱਲ੍ਹ ਕੇ ਡੱਬੇ ਦੇ ਵਿੱਚੋਂ 20 ਕਿਲੋ 25 ਕਿਲੋ ਦਾ ਡੱਬਾ ਹੁੰਦਾ, 20-22 ਕਿਲੋ ਦਾ, ਉਹਦੇ ਵਿੱਚੋਂ ਚੰਗਾ ਜਿਹੜਾ ਨਿੰਬੂ ਹੈ 2-3 ਕਿਲੋ ਨਿਕਲਦਾ, ਬਾਕੀ ਸਾਰੀ ਗੋਲੀ ਹੈ। ਰੇਟ ਬਹੁਤ ਹੈ, ਉਹ ਵੀ 100 ਦੇ ਉੱਪਰ ਉੱਪਰ ਜਾ ਰਿਹਾ। ਆਲੂ ਵੀ ਜਿਹੜਾ ਚੰਗਾ ਇਸ ਵੇਲੇ 30 ਰੁਪਏ ਕਿਲੋ ਵਿਕ ਰਿਹਾ। ਪਿਆਜ਼ ਹੈ 45-50 ਰੁਪਏ ਕਿਲੋ, ਜਿਹੜਾ ਨਾਸਿਕ ਦਾ ਪਿਆਜ਼ ਹੈ, ਜਿਹੜਾ ਇਸ ਵੇਲੇ ਰਾਜਸਥਾਨ ਦਾ ਕੱਚਾ ਪਿਆਜ਼ ਆ ਰਿਹਾ, ਉਹ ਠਹਿਰਦਾ ਨਹੀਂ। ਇਸ ਵੇਲੇ ਥੋਕ ਦਾ ਭਾਅ ਜੀ ਉਹਦਾ 32-34 ਰੁਪਏ ਕਿਲੋ ਪਾਇਆ, ਮਤਲਬ ਦਾਗੀ ਦੁਗੀ ਨਿਕਲ ਕੇ 40-45 ਰੁਪਏ ਕਿਲੋ ਵਿਕ ਰਿਹਾ। ਬਾਕੀ ਜਿੰਨੀਆਂ ਸਬਜ਼ੀਆਂ ਬਾਹਰੋਂ ਆਉਣ ਵਾਲੀਆਂ, ਗਰਮੀ ਦੇ ਨਾਲ ਰੇਟ ਬਹੁਤ ਜ਼ਿਆਦਾ ਹੋ ਗਿਆ। ਅੰਬ ਦਾ ਦੇਖੋ ਇਸ ਵੇਲੇ ਘੱਟੋ ਘੱਟ ਬਾਜ਼ਾਰ ਦੇ ਵਿੱਚ ਸਫੈਦਾ ਅੰਬ 150 ਲੱਗ ਕੇ 200 ਦੇ ਵਿੱਚ ਵਿਕ ਰਿਹਾ ਕਿਲੋ। ਹੋਰ ਜਿਹੜੀਆਂ ਬਾਹਰੋਂ ਚੀਜ਼ਾਂ ਆਉਣ ਵਾਲੀਆਂ ਸਾਰਿਆਂ ਦੇ ਰੇਟ ਵਧੇ ਪਏ ਆ ਗਰਮੀ ਦੇ ਕਾਰਨ, ਗਰਮੀ ਬਹੁਤ ਜ਼ਿਆਦਾ ਹੈ। ਅਤੇ ਜਦੋਂ ਬਰਸਾਤ ਹੋਏਗੀ ਥੋੜ੍ਹੀ ਜਿਹੀ, ਫਿਰ ਜਾ ਕੇ ਥੋੜ੍ਹਾ ਜਿਹਾ ਫਰਕ ਪਏਗਾ। ਜਦੋਂ ਲੋਕਲ ਸਬਜ਼ੀਆਂ ਹੋਣਗੀਆਂ ਉਹਦੇ ਨਾਲ ਫਰਕ ਪੈ ਜਾਏਗਾ। ਲੋਕਲ ਸਬਜ਼ੀ ਦੇ ਇਸ ਵੇਲੇ ਰੇਟ ਥੋੜ੍ਹੇ ਡਾਊਨ ਹੈ।